हाँ जी, सत श्री अकाल जी सारिਆਂ ਨੂੰ। ਅੱਜ ਲੈ ਕੇ ਆਏ ਵੀਰੇ ਆਪਾਂ ਸੋਨਾਲੀਕਾ 750 DI। ਜੇ ਤੁਸੀਂ ਵੀ ਆਪਣਾ ਟਰੈਕਟਰ ਜਾਂ ਖੇਤੀਬਾੜੀ ਦਾ ਕੋਈ ਵੀ ਜਿਹੜਾ ਸੰਦ ਤੁਸੀਂ ਸੇਲ ਕਰਨਾ ਚਾਹੁੰਦੇ ਹੋ ਤਾਂ ਮੇਰਾ WhatsApp ਨੰਬਰ ਹੈਗਾ ਜੀ 6284 65540। ਤੁਸੀਂ 2 ਮਿੰਟਾਂ ਦੀ ਵੀਡੀਓ ਬਣਾ ਕੇ ਜਿਹੜੀ ਉਹ ਭੇਜ ਸਕਦੇ ਹੋ ਤੇ ਉਹਦੀ ਬਣਦੀ ਜਾਣਕਾਰੀ ਜਿਹੜੀ ਨਾਲ ਤੁਸੀਂ ਸੈਂਡ ਕਰ ਸਕਦੇ ਹੋ। ਠੀਕ ਹੈ ਜੀ। ਤੇ ਸੋਨਾਲੀਕਾ 750 DI ਕੰਡੀਸ਼ਨ ਫੋਟੋਆਂ ਤੁਹਾਡੇ ਸਾਹਮਣੇ ਨੇ ਜੀ। ਬਹੁਤ ਸਾਫ਼ ਤੇ ਸੁਥਰਾ ਟਰੈਕਟਰ ਪਿਆ ਹੈਗਾ। ਓਰੀਜਨਲ ਪੇਂਟ ਸਾਰਾ ਕੁਝ ਓਰੀਜਨਲ ਪਿਆ ਜੀ। ਤੇ ਟਾਇਰਾਂ ਦੀ ਗੱਲ ਕਰੀਏ ਆਪਾਂ, ਜਿਹੜੇ ਬੈਕ ਸਾਈਡ ਦੇ ਟਾਇਰ ਨੇ ਜੀ ਉਹ 45 ਪੈਸੇ ਟਾਇਰ ਪਏ ਨੇ ਤੇ ਮਾਡਲ ਹੈਗਾ ਜੀ 2003 ਮਾਡਲ ਹੈ। ਤੇ ਏਰੀਆ ਜਿਹੜਾ ਹੈਗਾ ਜੀ ਲੌਂਗੋਵਾਲ ਸੰਗਰੂਰ ਏਰੀਆ ਦੇ ਵਿੱਚ ਜਿਹੜਾ ਇਹ ਟਰੈਕਟਰ ਖੜਾ ਜੀ। ਦੁਬਾਰੇ मैं फिर दस देना 2003 माडल है। टायरां की कंडीशन हैगी जी 45 पैसे। सोनालीका 750 DI जोड़ा प्राइज मंगा वीर ने 2,65,000 प्राइज मंगा वीर ने। तो वीर का नंबर उत्ते शो करी जाता जी 62 398 72 863 62 398 72 863। तुसी इन्हां नाल कंटैक्ट जिहड़ा वो कर सकते हो। ट्रैक्टर बारे कोई भी जानकारी जिहड़ी लैनी है तुसी लै सकदे वीर तो। तो वीडियो नूं चलदी जरूर शेयर करो ताकि जिहड़े वीर भाई ने ऐड लवाई उहदी चीज़ है जिहड़ी ओह सेल हो जाए। तो वध तो वध सपोर्ट करा करो चैनल की। ठीक है जी, मिलते हैं नैक्सट वीडियो दे विच। धन्नवाद।